6am ਪੈਂਦੇ ਕਾਲਜੇ ਚ ਹੌਲੀ 6am ਜੱਟੀ ਚੁੱਕਦੀ ਨਾ ਕੋਲੀ 6am ਪਿਆ ਕੱਚ ਵਾਂਗੂ ਤੜਕੇ ਲੱਗੇ ਜ਼ਿੰਦਗੀ ਚ ਜਿਵੇਂ ਚੱਲੇ ਫ੍ਰੀ ਫਾਲੀ 6am ਪੈਂਦੇ ਕਾਲਜੇ ਚ ਹੌਲੀ 6am ਜੱਟੀ ਚੁੱਕਦੀ ਨਾ ਕੋਲੀ 6am ਪਿਆ ਕੱਚ ਵਾਂਗੂ ਤੜਕੇ ਲੱਗੇ ਜ਼ਿੰਦਗੀ ਚ ਜਿਵੇਂ ਚੱਲੇ ਫ੍ਰੀ ਫਾਲੀ ਟਰਸਟ ਇਸ਼ੂਜ਼ ਨੇ ਤਾਂ ਮੈਨੂੰ ਤੁਰਿਆ ਕਰਦੇ ਟਰਸਟ ਇਸ਼ੂਜ਼ ਨੇ ਤਾਂ ਮੈਨੂੰ ਸਿੱਧਾ ਨਾ ਕਰਦੇ ਟਰਸਟ ਇਸ਼ੂਜ਼ ਨੇ ਤਾਂ ਬਿਨਾਂ ਗੱਲ ਉਹਦੇ ਵੀ ਨਾ ਸਜ਼ਾ ਖੁਦ ਆਪਣੇ ਤੋਂ ਮੈਨੂੰ